श्लोक महला पहला पुरखा बिरखा तीर्था तटा मेघा खेता पुरखा बिरखा तीर्था पुरख ने बिरख ने बिरछ आदे विच भी आत्मा है पुरख ने जनेरा च भी आत्मा है कोई गल तटा मेघा खेता तट ने तीर्था दे बने हुए ने तीर्था दे तटा दे बिरख ने बीजे हुए पूजा कर लो उपर उठा एक काशी कहते तीजा पत्ता ही नहीं निकलता दोए रहने ने तरह तरह के ने बिरखां दी भी पूजा होती है बिरखां दी भी पूजा होती तटा दे मेघा वे कहने ने असल दे विच प्रचारक नू जिहड़े गुरु बने बैठे ने मेघे नू फरमान हुआ बरसो कृपा धार बाकी बदल तो इको जे ने सारे इको बदल है बाकी अडल ने मेघा बहुवचन क्यों आया तटा भी चलो किनारा अड्डो अड्डी हो सकता जमना के किनारे अड्डो अड्डी ना किनारे की जगह पिंड होंगे ने अलग अलग इलाका अड्ड अड्ड है जगह अड्ड अड्ड है चलो वह भी हो सकता गंगा भी है जमना सरस्वती है होर कई नदियां ने सारिया के तट ने वखरे वखरे ना हो सकते पर मेघा की तो गल एक ही है ना उत्थे प्रच उत्थे जड़े बड़े ने ना बैठे प्रचारक डेरे बनाई खेत खेत हिरदा जिते मेघ ने बरसना दीपा लोहा मंडला खंडा बरभंडा दीप ने लो ने लो लो की है खंड बरभंड बरभंड लफ्ज वरत ब्रह्मंड नहीं वरत्या मैटर की रचना भी है मैटर की रचना के बिच आत्मा भी है तीर्थ भी बने हुए ने तीर्था के डेरे भी बने हुए ने उपदेश भी हो रहा है उत्थे मेघे भी बैठे ने भावें उत्थे बरखा होंदी है बरखा ना इहदा संबंध नहीं है बरखा तो सारे ही होंदी है किहड़ा तीर्थ ते ही होंदी है बरखा या तट दे उत्ते ही बरखा होंदी है तट दे उत्ते उपदेश होंदा है तटां दे उत्ते तीर्थ बने हुए तीर्थां दे जिहड़े मेघ ने उह उपदेशक ने उह उपदेशक ने बरखा तो थलां च भी होंदी है पहाड़ां ते भी होंदी है उह बरखा सारी होंदी है खेतां खेतां पुरखां बिरखां तीर्थां तटां मेघां खेतां खेत हिरदे नूं कहिंदे ने ना जिथे नाम बीजणा तुसीं उत्थे मेघां ने वरसणा बाहर भी खेत ने चलो उत्थे मेघा वरसदा पर साडा संबंध उस खेत नाल है जिथे ना बीजण या किकर बीजणी है बीजण की है गुरबाणी का इशारा बाहर चाहे खेतों च मेघ है पर गुरबाणी का जो धर्मधार है सारा नाम ना संबंधित है हिरदा खेत है प्रचार की है प्रचार हिरदे नूं शुद्ध करना पहले ठीक करना जिहड़ी फसल बीजनी उहदे काबल बनाउणा बाउणा उहदे च जो घाह फूस है मारना है दरख्त ने जिहड़े नुकसान करन वाले ने नाम नूं चीज जो भी उत्थे है पहलां सारी पुट के बाहर मारनी रावण दा बाग है इत्थे पहलां रावण माने इहदा जिहड़ा बाग रहा बाग है इह पटना इह बकारां दा बाग है रावण दा लोभ दियां जड़ां ने मोह दियां जड़ां ने ये बाग पुटना है बकारां दा तां गुणां दा बाग लगना असल गल इह तो किकरां बीजियां होईयां ने किकरां पुट के ही अंब लावांगे ना उत्थे अंगूर दियां वेलां लावांगे उत्थे ही ला दिए किकरां दा चंगा होण दे देणगियां फिर उत्थे दीपां लोहां मंडलां खंडा बरभंड दीप लो खंड मंडल बरभंड जेड़े ने बरभंड माया दी रचना विच है सब कुछ है माया दी रचना दे विच ही आ सी बाहर ता नहीं हैगे अंडज जेर जे उत्पजां खाणी सेत जां सारा अंडज ने
जेरज ने चारखाणिया ने कुतभुज ने जिहड़े धरती चो पैदा होंदे ने बीज नाल सेहत जां ये भी खाणी है चारां दे विच जीव ने चारां दे विच खेत ने चारां दे विच उपदेश है उपदेश भी चारां च है मेघा भी चारां च है आदमी वास्ते तां मेघा तरां तरां दा है बाकी किसे वास्ते मेघा तरां तरां दा कोई मेघा आदमी आप मेघे बन गए ना स्यापा हो गया होर कोई जानवर मेघा नहीं बने एक दूसरे उपदेश नहीं कर रहे जो उपदेश कर रहे हैं देख के ही सीख रहे हो बिल्ली के बच्चे कला रख के पाल लो छोटे जे उन कौन दसू भी चूहा है इन मारना तैन खाना दसू कौन दसूगा ਉਹੀ ਕੰਮ ਕਰੂ ਜੋ ਉਹਨਾਂ ਦੇ ਸਾਰੇ ਕਰ ਰਹੇ ਨੇ ਖਾਂਦਾ ਨਹੀਂ ਦੱਸੂ ਕੌਣ ਜਿਹੜੇ ਅਸੀਂ ਕਹਿੰਦੇ ਹਾਂ ਨਾ ਕਈ ਕੁਛ ਇੱਦਾਂ ਨਹੀਂ ਹੁੰਦਾ ਇੱਦਾਂ ਨਹੀਂ ਹੁੰਦਾ ਜਾਨਵਰਾਂ 'ਤੇ ਦੇਖ ਲਓ ਫਰਕ ਤਜਰਬਾ ਪਤਾ ਲੱਗ ਜੂਗਾ ਉਹ ਬੋਲਣ ਦੀ ਗੱਲ ਹੋਰ ਹੈ ਸਾਡੀ ਭਾਸ਼ਾ ਹੈ ਬੋਲਣ ਦੀ ਗੱਲ ਹੋਰ ਹੈ ਸਿਰਫ ਬੋਲਣ ਬੋਲਣ ਦੀ ਗੱਲ ਹੈ ਰੋਟੀ ਖਾਣੀ ਸਭ ਕੁਝ ਖਾਣਾ ਪੀਣਾ ਕੌਣ ਸਿਖਾਉਂਦਾ ਮੂੰਹ ਚਲਾਉਣਾ ਕੌਣ ਸਿਖਾਉਂਦਾ ਜਿਹੜਾ ਬੱਚਾ ਅੱਡ ਪਾਲਿਆ ਉਹਨਾਂ ਨੇ ਉਹਨੂੰ ਇਹ ਕੀ ਨਾ ਸਿਖਾਇਆ ਵੀ ਮੂੰਹ ਚਲਾਈਦਾ ਹੁੰਦਾ ਉਹ ਇਹ ਕੀ ਸਿਖਾਇਆ ਵੀ ਹੱਥ ਨਾਲ ਮੂੰਹ 'ਚ ਰੋਟੀ ਪਾਈ ਦੀ ਹੈ ਮੂੰਹ ਦੀ ਪਾਈ ਢਿੱਡ ਚਲੀ ਜਾਂਦੀ ਹੈ ਤਾਂ ਭੁੱਖ ਜਾਂਦੀ ਇਹ ਕੀ ਨਾ ਸਿਖਾਇਆ ਉਹਨੂੰ ਕਿ ਅੰਦਰ ਬੈਠਾ ਸਿਖਾਉਣ ਵਾਲਾ ਉਹ ਐਕਸਟਰਾ ਗੱਲਾਂ ਨੇ ਜਿਹੜੀਆਂ ਦੋ ਚਾਰ ਕਰ ਬੇਸਿਕ ਗੱਲਾਂ ਨੇ ਜਿਹਨੇ ਪੈਦਾ ਕੀਤਾ ਉਹਨੇ ਜਿਉਂਦਾ ਰੱਖਣਾ ਉਹਨੇ ਰਿਜ਼ਕ ਦੇਣਾ ਇਹ ਸਾਰੀ ਨੌਲੇਜ ਉਹਨੇ ਦੇਣੀ ਬਾਕੀ ਜਿਹੜੀ ਐਕਸਟਰਾ ਨੌਲੇਜ ਹੈ ਆਦਮੀ ਨੂੰ ਸ਼ੈਤਾਨ ਬਣਾਉਂਦੀ ਹੈ ਉਹ ਨੌਲੇਜ ਬਾਹਰੋਂ ਸਿੱਖਦਾ ਉਹਦੇ ਨਾਲ ਆਦਮੀ ਇਨਸਾਨ ਤਾਂ ਸ਼ੈਤਾਨ ਬਣਦਾ ਉਹਦੇ ਨਾਲ ਸਾਰੇ ਸ਼ੈਤਾਨ ਤਾਂ ਹੀ ਬਣੇ ਹੋਏ ਨੇ ਸੋਸਾਇਟੀ ਦੇ ਵਿੱਚ ਆ ਕੇ ਆਦਮੀ ਸ਼ੈਤਾਨ ਬਣਿਆ ਜਦੋਂ ਜੰਗਲ ਵਿੱਚ ਸੀ ਸ਼ੈਤਾਨ ਘੱਟ ਸੀ ਜੰਗਲੀ ਜੀਵ ਸ਼ੈਤਾਨ ਨਹੀਂ ਹੁਣ ਸ਼ੈਤਾਨ ਨਹੀਂ ਦਰਖਤ ਆਪਸ ਵਿੱਚ ਹੀ ਨਹੀਂ ਲੜਦੇ ਦੂਰ ਦੂਰ ਰਹਿੰਦੇ ਨੇ ਨੇੜੇ ਤੋਂ ਟਾਹਣੇ ਐਂ ਚਲੇ ਜਾਂਦੇ ਨੇ ਪਹਿਲਾਂ ਹੀ ਦੂਏ 'ਤੇ ਉੱਧਰੋਂ ਭਾਈ ਪਰੇ ਰਹੋ ਇੱਕ ਦੂਏ ਚੜ੍ਹ ਜਾਂਦੇ ਨਹੀਂ ਜਾ ਕੇ ਵੱਟ ਨਹੀਂ ਪਾਉਂਦਾ ਕੋਈ ਕਿਸੇ ਦੀ ਵੱਟ ਪਾਊ ਤਾਂ ਲੜਾਈ ਹੋਊ ਇਹ ਜਿਹੜੀ ਸਿਵਲਾਈਜੇਸ਼ਨ ਆ ਨਾ ਇਹਦੇ ਨੁਕਸਾਨ ਜ਼ਿਆਦਾ ਹੋਏ ਨੇ ਫਾਇਦੇ ਘੱਟ ਹੋਏ ਨੇ ਬੜਬੜੀਆਂ ਲੜਾਈਆਂ ਜਾਤੇ ਹੋਈਆਂ ਨੇ ਆਦਮੀ ਦੀਆਂ ਜਦ ਤੋਂ ਸਿਵਲਾਈਜੇਸ਼ਨ ਹੋਈ ਹੈ ਬੜੇ ਵੱਡੇ ਹਥਿਆਰ ਜਦ ਬਣੇ ਨੇ ਕਿਹਦੇ ਵਾਸਤੇ ਹਥਿਆਰ ਬਣੇ ਨੇ ਤੋਪਾਂ ਕਿਹਦੇ ਵਾਸਤੇ ਬਣੀਆਂ ਨੇ ਜਾਨਵਰਾਂ ਨੂੰ ਮਾਰਨ ਵਾਸਤੇ ਬਣੀਆਂ ਨੇ ਹਵਾਈ ਜਹਾਜ਼ ਕਿਹਦੇ ਵਾਸਤੇ ਬਣੇ ਨੇ ਜਾਨਵਰਾਂ ਨੂੰ ਮਾਰਨ ਵਾਸਤੇ ਬਣੇ ਨੇ ਆਦਮੀ ਨੇ ਆਪਣੇ ਮਾਰਨ ਆਦਮੀ ਨੇ ਆਦਮੀ ਨੂੰ ਮਾਰਨ ਵਾਸਤੇ ਇਹਦਾ ਮਤਲਬ ਆਦਮੀ ਨੇ ਆਪਣੇ ਆਪ ਨੂੰ ਮਾਰਨ ਵਾਸਤੇ ਬਣਾਏ ਨੇ ਇਹ ਸਿਵਲਾਈਜੇਸ਼ਨ ਹੈ ਇਹ ਤਰੱਕੀ ਹੈ ਹੋਰ ਕੀ ਹੈ ਆਪਣੇ ਮਾਰਨ ਦੇ ਸੌਦੇ ਇਹਨੇ ਬਣਾਏ ਨੇ ਕਿ ਰੱਬ ਨੂੰ ਇਹਨੂੰ ਮਾਰਨ ਦੀ ਲੋੜ ਇਹਦੀ ਹੈ ਉਹਨੂੰ ਕੀ ਲੋੜ ਹੈ ਸਰਦਾਰੀ ਦੀ ਲੈਣ ਦੀ ਆਪ ਹੈ ਮਰਨ ਨੂੰ ਤਿਆਰ ਹੈ ਉਹਦਾ ਤਾਂ ਫਿਕਰ ਹੋਵੇ ਜੇ ਆਪ ਨਾ ਤਿਆਰ ਹੋਵੇ ਮਰਨ ਨੂੰ ਇਹਨੇ ਆਪ ਸਮਾਨ ਫਿਰ ਬਣਾ ਲਿਆ ਮਰਨ ਵਾਲਾ ਔਰ ਉਹ ਤੋਂ ਯਾਕੀ ਹੈ ਮਾਰਨ ਵਾਲੇ ਤੋਂ ਹੀ ਕੰਮ ਉਹਦੇ ਵਾਲਾ ਹੀ ਕਰ ਰਿਹਾ ਹੈ ਕੰਮ ਆਪਣੇ ਮਰਨ ਦੇ ਆਪ ਕਰ ਰਿਹਾ ਹੈ ਔਰ ਉਹ ਤੋਂ ਯਾਕੀ ਹੈ ਮੇਰਾ ਹੁੰਦਾ ਹੀ ਕੁਛ ਨਹੀਂ ਸਿਆਣਾ ਬਹੁਤ ਹੈ ਨਾ ਇਹ ਸਿਆਣਪ ਹੈ ਜੀ ਹੋਰ ਕੀ ਹੈ ਜੀ ਉਹ ਤੋਂ ਆਦਮੀ ਨੂੰ ਕੰਮ ਸੇ ਕੰਮ ਬਚਣ ਵਾਲੇ ਸਮਾਨ ਬਣਾਉਂਦਾ ਕਿ ਆਦਮੀ ਨੂੰ ਕੋਈ ਨੁਕਸਾਨ ਨਾ ਹੋਵੇ ਜੇ ਇਹਨੇ ਪੈਦਾਵਾਰ ਵਧਾਈ ਭਰੋਸਾ ਨਹੀਂ ਕੀਤਾ ਪਰਮੇਸ਼ਰ 'ਤੇ ਵੀ ਪਹਿਲਾਂ ਰਿਜ਼ਕ ਭੇਜਦਾ ਫਿਰ ਬੰਦੇ ਨੂੰ ਜਨਮ ਦਿੰਦਾ ਇਹ ਤਾਂ ਭਰੋਸਾ ਹੀ ਨਾ ਕੀਤਾ ਇਸ ਗੱਲ 'ਤੇ ਫਿਰ ਜ਼ਹਿਰ ਪੈਦਾ ਕਰ ਲਈ
दवाइयां पैदा कर लिया, भरोसा नहीं ना किया। जिन्ना यदा भरोसा घट है, जिन्ना सियाना उन्ना ही बेवकूफ है, जिन्ना सियाना उन्ना ही बेवकूफ है। हूँ तो मन भी जग गए सारे बेवकूफ, ऐ नहीं कहते बेवकूफ, हाँ ऐ नहीं कहते, यानी कन तो फड़ते ने, घुमा फिरा के फड़ते ने, कहते ने यह काम गलत हो गया, आ नुकसान हो गया, वह हो गया, पोल्यूशन हो गया, किया कि ने हो तो बाद पता लगे। न्याणे तो कोई चीज़ बिगड़ जाए बाद पता लगे, उन्होंने की कहे बेवकूफ कुल्लू, आप कहने ना तेन पता नहीं थी, होजूगा झिड़क देना, तो इन्हों कौन झिड़के, इन्हों कौन झिड़के, उस काबिल हो ना सियाने पता होंगे भी आ भाई ए करेगा ए गड़बड़ हो जानी है, ये काम बिगड़ जाना है, समार के फट दुध डुल जूगा, वो एक कातरा फटता एक हाथ एक दुध 10 किलो है, वह भांडे में एक कातरा फट के लेके जाता, गां डुल गया हाथ ने जवाब देता ताकत ने, क्या तेन पता नहीं भी एक कातरा नहीं जा सकता सी, ये तो डुलना ही सीगा, ये तो बस यही गल इन्हों की सामने पता है भी होना है, फिर की इन्हों की अकल नूं मनीए, अन्ने होकर काम कर दे, जिहड़ा मायाधारी हुंदा ना अन्ना बोला हुंदा ही है, मायाधारी ने अन्ने बोले होण गए, अत अन्ना बोला एक तो हुंदा अन्ना बोला, एक हुंदा अत अन्ना बोला, ये भी मायाधारी होने की है, पाड़ीदार ने बोले कह दिए सारे नु है, गुरमुख तो बिना सबन ने बोले ही ने, एक गुरमुख बचा होया बाकी जबान ने बोले हैं, सो बित जाने नानका सरा मेरा जनता है, सो बित जाने नानका सरा मेरा जनता, सरा समुद्रा दी मेहरा दी जनता दी मित की है की हालत है की मैं इन्हों की मेनटेनेंस करनी है किमें इन्हों की चाहिए किमें इन्हों जीते रखना है किमें इन्हों की परवरिश करनी है, ये सारे कौन जानता है, जिन्हें पैदा किए ने भी जान फिक्र पाया है सानू साइंसदाना, जिन्हें पैदा किए ने उन्होंने फिक्र नहीं है, जिन्ना जिन्हों फिकर सी इनू कहा भी तू ना फिक्र कर नानक चिंता मत करो, किनू कहा साइंसदानों सारे कहा सारिया सरकार बिच ही आ गई, असल जे इन फिक्र फुकर किसी भी नहीं है, ये तो 85 पैसे खाण का फिक्र है, 15 पैसे देने ने इन्हों आई सेवा इन्हों की, यही देशभगती है इन्हों की, इन्हों की देशभगती है, वो लिखण भगती है, वह भी 85 पैसे खाने वाली गल है, जिहड़ियां यह भगतियां होंदियां ने देशभगती या लिखण भगती नवीं भगतियां दिमाग दियां काढ़ा शैतान दे, जिहड़ा दिमाग है वह शैतान है, उत्थे शैतान की काढ़ है लिखण भगती, दिमाग की काढ़ शैतान की काढ़ एको गल हुंदी है, आ जिहड़ी गुरबाणी है हिरदे की काढ़ है, मन की काढ़ नहीं है, जो मन की काढ़ है शैतान की काढ़ है, उहदे पिछे बहुत कुछ है होर है, आऊगा सामने देखो की आउंदा, वो बड़ा प्रपंच है प्लैन है, वह गुरमुखों का पहले ही पता होता है भी ये की है, पहले ही पता होता है भी ये की करते हैं, हूँ पर होना नहीं सर नहीं चढ़ना, हूँ पहले ही पता लग जी चीज़ का पहला पता लग जाए ना प्लैन का, कोई अतवादी ने उन्होंने प्लैन का पता लग जाए सरकार को तो सर चढ़ता वो तो रंगे हाथी फड़े जाते होंगे ने, हम ऐसा समय आ गया रंगे हाथी फड़े जाया करने पहले ही प्लैनर है लीक आउट हो जा कर CID मगर लग गई इन्होंने सारे के मगर लग गई CID उपर बहुत उच्चे देखते हैं ना कैमरे अदा कितने उत्ते चढ़ते अमरीका ने कैमरे कितों देख लेंगे
ਉੱਥੇ ਬਿਚਾਰੇ ਠੋਕ ਦਿੰਦੇ ਨੇ, ਬਾਹਰ ਨਿਕਲਿਆ ਨਹੀਂ ਹਰ ਮਰਿਆ ਨਹੀਂ, ਪਰ ਥੋੜ੍ਹਾ ਜਿਹਾ ਖੜ ਤੋਂ ਇਹਨਾਂ ਨੇ ਮੂੰਹ ਬਾਹਰ ਕੇ ਕੱਢਿਆ, ਪਖੰਡੀਆਂ ਨੇ ਜਦੋਂ ਬਜ਼ਾਇਰਾਂ ਦੇ ਉੱਤੇ ਦਾਗ ਦਿਆ ਕਰਦੀ, ਉੱਥੇ ਹੀ ਠੁੱਸ ਥੋੜ੍ਹੀ ਨਹੀਂ ਚੱਲਣਾ ਇਹਨਾਂ ਦਾ ਕੁਛ ਵੀ। ਹਾਂਜੀ ਹਾਂ, ਸੋ ਮਿਤ ਜਾਣੇ ਨਾਨਕਾ ਸਰਾਂ ਮੇਰਾ ਜਨਤਾ। ਸੋ ਮਿਤ ਜਾਣੇ, ਕੌਣ ਮਿਤ ਜਾਣੇ ਬਈ, ਜੋ ਸਭ ਰਚਨਾ ਹੈ ਜਿਹਨੇ ਰਚੀ ਹੈ, ਤੱਟ ਬਣਾਏ ਨੇ, ਵੇਗ ਖੇਤ ਸਭ ਕੁਛ ਬਣਾਏ ਨੇ, ਇਹਨਾਂ ਦੀ ਮੇਨਟੇਨੈਂਸ ਹੈ ਜੋ, ਇਹਨਾਂ ਨੂੰ ਕਿਵੇਂ ਬਣਾ ਕੇ ਰੱਖਣਾ, ਇਹਨਾਂ ਦੀ ਹਿਫਾਜ਼ਤ ਕਿਵੇਂ ਕਰਨੀ ਹੈ, ਕਿਵੇਂ ਨਹੀਂ ਕਰਨੀ, ਇਹ ਧਰਤੀ ਕਿਵੇਂ ਜਿਉਂਦੀ ਰੱਖਣੀ ਹੈ, ਬਸਦੀ ਰੱਖਣੀ ਹੈ ਕਿ ਧਰਤੀ ਨਸ਼ਟ ਕਰਨੀ ਹੈ, ਇਹ ਨਾ ਇਹਨਾਂ ਨੂੰ ਪਤਾ ਪੜਤਾ ਨੂੰ, ਨਾ ਇਹ ਜਿਹੜੇ ਨੇ ਸਾਇੰਸਦਾਨਾਂ ਨੂੰ, ਕਿਸੇ ਨੂੰ ਨਹੀਂ ਪਤਾ। ਇਹ ਤਾਂ ਬਥੇਰਾ ਕੋਈ ਫੋਰਕਾਸਟਾਂ ਕਰਦੇ ਰਹਿੰਦੇ ਨੇ, ਨਾ ਜੋਤਿਸ਼ਾਂ ਨੂੰ ਪਤਾ ਵਿਚਾਰਿਆਂ ਨੂੰ, ਕਿਸੇ ਨੂੰ ਨਹੀਂ ਪਤਾ। ਹਾਂ ਉਹਨਾਂ ਨੇ ਆਪਣਾ ਸਾਇੰਸਦਾਨਾਂ ਦੀ ਤਾਂ ਖੈਰ ਹੋਰ ਗੱਲ ਹੈ, ਜੋਤਿਸ਼ਾਂ ਦੀ ਤਾਂ ਆਪਣੇ ਰੋਜੀ ਰੋਟੀ ਦੀ ਗੱਲ, ਉਹਨਾਂ ਨੇ ਤਾਂ ਝੂਠ ਬੋਲਣਾ, ਆਪਣਾ ਝੂਠ ਦੀ ਖੱਟੀ ਖਾਣੀ ਹੈ, ਉਹਨਾਂ ਦਾ ਤਾਂ ਬਿਜ਼ਨਸ ਧੰਦਾ ਝੂਠ ਬੋਲਣਾ, ਉਹਨਾਂ ਦਾ ਧੰਦਾ ਭਰਮ ਫੈਲਾ ਕੇ, ਭਰਮ ਗਿਆਨੀ ਨੇ, ਭਰਮ ਫੈਲਾਉਂਦੇ ਨੇ ਲੋਕ, ਉਹਨਾਂ ਨੂੰ ਗਿਆਨੀ ਸਮਝਦੇ ਨੇ, ਤਾਂ ਧੰਦਾ ਉਹਨਾਂ ਦਾ। ਬਾਕੀ ਤਾਂ ਇਹਦਾ ਪਰਮੇਸ਼ਰ ਦੇ ਹੱਥ ਹੈ ਖੇਡ, ਜੇ ਚਾਹੇ ਹੁਣ ਇੱਕ ਸਕਿੰਟ ਦੇ ਵਿੱਚ ਗੁਰਬਾਣੀ ਕਹਿੰਦੀ ਹੈ, ਹਰ ਪੜ ਜਾ ਕੇ ਨੇਤਰ ਖੋਲ, ਇਸ ਕਾ ਮੰਤਰ ਨਾ ਜਾਣੇ ਹੋ। ਸ੍ਰਿਸ਼ਟੀ ਦੀ ਰਚਨਾ ਨੂੰ ਇੱਕ ਰਚ ਦੇਣਾ, ਭਰਨ ਕਰ ਦੇਣਾ ਜਾਂ ਹਰਨ ਕਰ ਦੇਣਾ, ਇੱਕ ਅੱਖ ਦੇ ਝਪਕੇ ਜੋ ਕਰ ਸਕਦਾ, ਨੇਤਰ ਫੋਰ ਹੈ, ਅੱਖ ਝਪਕਣੀ ਇਹਨੂੰ ਨੇਤਰ ਫੋਰ ਕਹਿੰਦੇ, ਇੱਕ ਅੱਖ ਦੇ ਝਪਕੇ ਨਾਲ ਸਾਰੀ ਸ੍ਰਿਸ਼ਟੀ ਖਤਮ ਕਰ ਸਕਦਾ, ਬਚਾਓ ਕੌਣ ਫਿਰ, ਹਰਨ ਭਰ ਜਾ ਕਾ ਨੇਤਰ ਫੋਰ, ਨੇਤਰ ਫੋਰ ਇਸ ਕਾ ਮੰਤਰ ਨਾ ਜਾਣੇ ਹੋਰ, ਹੋਰ ਕੋਈ ਨਹੀਂ ਜਾਣਦਾ, ਫਿਰ ਇਹ ਤਾਂ ਬਚਾਓ ਨੂੰ ਕੋਈ ਨਹੀਂ ਜਾਣਦਾ, ਫਿਰ ਇਹ ਉਹਦਾ ਮੰਤਰ ਹੈ ਨਾ, ਇੱਕ ਮੰਤਰ ਪੜ੍ਹੇ ਅੱਖ ਦੇ ਝਮਕੇ ਨਾਲੇ ਸ੍ਰਿਸ਼ਟੀ ਕਰੂ, ਜਾਨੂੰ ਇਹਨਾਂ ਨੂੰ ਪਤਾ ਲੱਗਣਾ, ਜਾਨੂੰ ਤਾਂ ਖਤਮ ਹੋ ਜਾਣੀ ਹੈ, ਹੋਈ ਤਾਂ ਹੀ ਪਤਾ ਲੱਗਣਾ ਵੀ ਹੋਗੀ, ਜਾਂ ਆ ਜਾਂਦਾ ਕਿਤੇ ਭਜਾਲ ਫਿਰ ਰੋਕ ਲੈਣਾ, ਫਿਰ ਤਾਂ ਭੱਜਦੇ ਨੇ, ਕੱਢੋ ਐਂ ਕਹਿੰਦੇ, ਨਿਕਲੋ ਬਾਹਰ, ਬਾਹਰ ਆ ਜਾਂਦੀ ਹੈ ਫਿਰ ਰੋਕ ਲੈਣਾ ਉਹਨੂੰ, ਇਹ ਫਿਰ ਕਹਿੰਦੇ ਨੇ ਜਿਹੜੇ ਆਦਮੀ ਕੱਢ ਹੁੰਦੇ ਨੇ ਕੱਢ ਲਓ, ਬਸ ਇੱਦਾਂ ਹੀ ਹੈ, ਰੁਕਦਾ ਤਾਂ ਹੈ ਨਹੀਂ ਕੁਛ ਵੀ, ਜਿਹੜੇ ਬਚਾਅ ਹੁੰਦੇ ਨੇ ਬਚਾਅ। ਨਾਨਕ ਜੰਤ ਉਪਾਏ ਕੇ ਸੰਭਾਲੇ ਸਭਨਾ, ਜਿਨ ਕਰਤੇ ਕਰਨਾ ਕੀਆ ਚਿੰਤਾ ਵੀ ਕਰਨੀ ਤਾਂ। ਨਾਨਕ ਜੰਤ ਉਪਾਏ ਕੇ ਸੰਭਾਲੇ ਸਭਨਾ, ਪਹਿਲਾਂ ਜੰਤ ਪੈਦਾ ਕੀਤੇ ਨੇ, ਫਿਰ ਸੰਭਾਲੇ ਨੀ ਸੰਭਾਲੇ, ਅੱਬਾ ਹੈ ਦੇ ਵਿੱਚ ਸੰਭਾਲੇ, ਸਾਰਿਆਂ ਦੇ ਨਾਲ ਜੁੜਿਆ ਰਹਿੰਦਾ, ਸਾਰਿਆਂ ਦੇ ਵਿੱਚ ਸਮਾਇਆ ਰਹਿੰਦਾ, ਸ਼ਬਦ ਜਿਹੜਾ ਹੈਗਾ, ਹੁਕਮ ਜਿਹੜਾ ਹੈ, ਪੈਦਾ ਹੁਕਮ ਨਾਲ ਹੁੰਦੇ ਨੇ ਸਾਰੇ, ਹੁਕਮ ਆਪ ਅੰਗ ਸੰਗ ਰਹਿੰਦਾ ਸਾਰਿਆਂ ਦਾ, ਦੱਸਦਾ ਕੌਣ ਹੈ, ਉਹ ਸਾਰਿਆਂ ਨੂੰ ਗਿਆਨ ਦਿੰਦਾ ਰਹਿੰਦਾ, ਗੁਰੂ ਗੁਰੂ ਸਾਰਿਆਂ ਨਾਲ ਜੁੜਿਆ ਰਹਿੰਦਾ, ਸ਼ਬਦ ਗੁਰੂ ਗੁਰੂ ਨੇ ਪੈਦਾ ਕੀਤੇ ਨੇ, ਗੁਰੂ ਹੀ ਪਰਵਰਿਸ਼ ਕਰਦਾ ਹੈ, ਗੁਰੂ ਹੀ ਮਾਰਦਾ, ਗੁਰੂ ਹੀ ਜੁੜਿਆ ਰਹਿੰਦਾ ਹਰ ਵਕਤ, ਗਿਆਨ ਜਾਂ ਦੇਣਾ ਜਿਹੜੇ ਆਦਮੀ ਦੇ ਨਾਲ, ਉਹ ਹਰ ਵਕਤ ਨਾਲ ਜੁੜਿਆ ਰਹੂ, ਤਾਂ ਹੀ ਗਿਆਨ ਦੇਊਗਾ, ਸੰਭਾਲੇ ਸਭਨਾ ਸਾਰਿਆਂ ਦੇ ਵਿੱਚ ਸਮਾਇਆ ਰਹਿੰਦਾ, ਕਿਉਂਕਿ ਨੌਨੇ ਦੇ ਅੰਮ੍ਰਿਤ ਪ੍ਰਭੂ ਦਾ ਨਾਮ ਦੇਹੀ ਵਿੱਚ ਇਸਕਾ ਵਿਸਰਾਮ, ਆਪਣਾ ਵਿਸਰਾਮ ਨੂੰ ਰੱਖਦਾ ਦੇਹੀ 'ਚ, ਉਦਲੀ ਦੇਹੀ 'ਚ, ਗੁਪਤ ਦੇਹੀ 'ਚ, ਭਾਵੇਂ ਉਹਦਾ ਮਨ ਵੱਖਰਾ ਪੈਦਾ ਕਰਤਾ, ਜੀ ਕੀ ਉਪਾਏ ਜੰਤ ਕੀ ਉਪਾਏ, ਉਹਦਾ ਮਨੇ ਵੱਖਰਾ ਕੀਤਾ, ਅੰਦਰਲੇ ਦਾ ਮਨ ਜੁੜਿਆ ਹੋਇਆ ਮਾਇਆ ਨਾਲ, ਆਪ ਨਹੀਂ ਜੁੜਿਆ ਹੋਇਆ ਮਾਇਆ ਨਾਲ, ਕਿ ਮੈਂ ਇੱਥੇ ਬੈਠੇ ਬੈਠੇ ਦੀ ਕਿਸੇ ਦੀ ਸੁਰਤ ਧਿਆਨ ਬਾਹਰ ਚਲਾ ਗਿਆ, ਉਹਦਾ ਧਿਆਨ ਹੀ ਬਾਹਰ ਗਿਆ ਹੋਇਆ, ਆਪ ਤਾਂ ਇੱਥੇ ਬੈਠੇ,
ਐਂ ਥੱਲੇ ਦਾ ਧਿਆਨ ਹੈ ਸਰੀਰ 'ਚ ਔਰ ਕੋਈ ਨਹੀਂ ਹੈ, ਧਿਆਨ ਵੀ ਨਹੀਂ ਫਸਿਆ ਹੋਇਆ ਮਾਇਆ 'ਚ। ਇੰਨਾ ਗਿਆ ਜਿਵੇਂ ਅਸੀਂ ਇੱਥੇ ਬੈਠੇ ਬਾਹਰ ਕਿਤੇ ਉੱਚੇ ਤੋਂ ਬੈਠੇ ਕੋਈ ਮੈਚ ਦੇਖ ਰਹੇ ਹਾਂ, ਮੈਚ ਹੋ ਰਿਹਾ ਅਸੀਂ ਦੇਖ ਰਹੇ ਹਾਂ, ਸਾਰੀ ਸਾਡੀ ਧਿਆਨ ਮੈਚ ਵਿੱਚ ਦੇਖਣ 'ਚ। ਇੱਥੇ ਬੈਠੇ ਵੀ ਸਰੀਰ ਕਰਕੇ ਬੈਠੇ ਹਾਂ, ਧਿਆਨ ਕਰਕੇ ਉੱਥੇ ਹਾਂ। ਜਿੱਥੇ ਧਿਆਨ ਹੁੰਦਾ ਉੱਥੇ ਮਨ ਹੁੰਦਾ। ਅਸਲ 'ਚ ਮਨ ਧਿਆਨ ਦਾ ਦੂਆ ਨਾ ਮਨ ਹੈ। ਧਿਆਨ ਮਾਨ ਮਨ ਇੱਕ ਹੋਏ। ਧਿਆਨ ਮੇਰਾ ਉੱਥੇ ਚਲਿਆ ਗਿਆ ਸੀ ਜਾਂ ਮੈਂ ਉੱਥੇ ਚਲਾ ਗਿਆ ਸੀ, ਗੱਲ ਕੋਈ ਨਹੀਂ। ਉਦੋਂ ਅਸੀਂ ਕਹਿੰਦੇ ਮੇਰਾ ਧਿਆਨ ਇੱਥੇ ਨਹੀਂ ਸੀ, ਤੂੰ ਕਿੱਥੇ ਸੀ ਬਈ? ਉੱਥੇ ਤੂੰ ਹੈ ਨਹੀਂ ਸੀ ਜੇ ਧਿਆਨ ਤੇਰਾ ਉੱਥੇ ਨਹੀਂ ਸੀ। ਕਹਿੰਦਾ ਨਾ ਤੂੰ ਔਰ ਧਿਆਨ ਇੱਕੋ ਹੀ ਗੱਲ ਹੈ। ਧਿਆਨ ਅੰਦਰ ਲੈਦਾ ਬਾਹਰ ਹੈ, ਤ੍ਰਿਕੁਟੀ 'ਚ ਹੈ, ਤ੍ਰਿਕੁਟੀ ਦੇ ਵਿੱਚੋਂ ਧਿਆਨ ਅੱਗੇ ਚਲਾ ਗਿਆ। ਅਤੇ ਦੋ ਨਹੀਂ ਹਨ ਫਿਰ ਵੀ, ਕਿ ਆਦਮੀ ਦੋ ਨੇ, ਛੱਤ 'ਤੇ ਬੈਠਾ ਹੈ ਆਦਮੀ ਉਹੀ ਮੈਚ ਦੇਖ ਰਿਹਾ, ਦੋ ਹੋ ਗਏ ਇੱਕੋ ਹੀ ਹੈ। ਇਹ ਕਹਿਣ ਸੁਣਨ ਤੋਂ ਦੂਜਾ ਕੋਈ ਦਾਲ ਨਹੀਂ, ਕੋਈ ਕੁਛ ਨਹੀਂ। ਧਿਆਨ ਹੋਰ ਦੌੜ ਦਾ ਉੱਤੋਂ ਪੱਟ ਕੇ ਇੱਧਰ ਲਾਉਣ, ਕੀ ਪੱਟਣਾ? ਧਿਆਨ ਧਿਆਨ ਹੈ ਪੱਟਣਾ, ਮਨ ਦਾ ਮਾਇਆ 'ਚ ਧਿਆਨ ਹੈ। ਮਰ ਲੱਗਿਆ ਵੀ ਨਹੀਂ ਮਾਇਆ ਛੱਡਦਾ, ਮਰ ਕੇ ਵੀ ਮਾਇਆ ਨਹੀਂ ਛੱਡਦਾ, ਫਿਰ ਮਾਇਆ 'ਚ ਆ ਜਾਂਦਾ। ਧਿਆਨ ਦੀ ਮਾਇਆ 'ਚ ਹਟਿਆ ਜਿੱਦਾਂ ਨੇ ਦਾ ਜਿਉਂਦੇ ਦਾ ਧਿਆਨ ਮਾਇਆ 'ਚੋਂ ਹਟ ਗਿਆ ਨਾ, ਉੱਧਰ ਜੀਵਨ ਮੁਕਤ। ਬਸ ਧਿਆਨ ਮਾਇਆ 'ਚੋਂ ਜਿਉਂਦੇ ਦਾ ਹੀ ਹਟ ਗਿਆ, ਜਿਉਂਦੇ ਦਾ ਉਹੀ ਹਟੂ ਨਾ। ਨੇਤਰੋ ਮੇਰਿਓ ਹਰ ਤੋਂ ਮੈਂ ਜੋਤਰੀ ਹਰ ਬਿਨਾ ਵਰਨਾ ਦੇਖੋ, ਜਾਂ ਹਰ ਬਿਨ ਕੋਈ ਦੇਖਦਾ ਹੀ ਨਹੀਂ ਧਿਆਨ ਹੈ ਉਹ ਨਹੀਂ, ਤਾਂ ਧਿਆਨ ਹਟ। ਇਹ ਕੰਨ ਧਿਆਨ ਖਿੱਚਣਗੇ, ਅੱਖਾਂ ਖਿੱਚਣਗੇ, ਬਾਕੀ ਸਾਰੇ ਗਿਆਨ ਇੰਦਰੀਆਂ ਦਾ ਕੰਮ ਸਰੀਰ ਦਾ। ਮੂੰਹ ਆ ਰੋਟੀ ਖਾਣ ਵਾਸਤੇ, ਸਰੀਰ ਵਾਸਤੇ ਹੈ। ਇਸ ਤਰ੍ਹਾਂ ਜਿਹੜਾ ਧਿਆਨ ਚਲਾ ਗਿਆ ਬੇਕਾਰ ਹੈ, ਹਟ ਵੀ ਸਕਦਾ, ਬਹੁਤੀ ਗੱਲ ਨਹੀਂ ਨਾ ਹਟਣਾ। ਅੱਖਾਂ ਦਾ ਕੰਨਾਂ ਦੀ ਜ਼ਿਆਦਾ ਦਿੱਕਤ ਹੈ, ਇਹਨਾਂ ਦੋਹਾਂ ਨੂੰ ਉੱਠਦੇ ਸਨ, ਦੋਹਾਂ ਨਾਲ ਧਿਆਨ ਜੁੜਿਆ ਹੈ। ਕੰਨਾਂ ਦੇ ਬਿਨਾਂ ਕੰਨ ਕੀ ਸੁਣਦੇ ਨੇ? ਜੇ ਤਾਂ ਸਾਕਤ ਦੀ ਸੰਗਤ ਕਰਦੇ ਨੇ ਕੰਨ, ਫਿਰ ਤਾਂ ਫਸ ਗਿਆ। ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ, ਕਿਉਂ ਕਦੇ ਨਾ ਕਰੀਏ। ਸਾਕਤ ਆਪ ਫਸਿਆ ਹੋਇਆ, ਸਾਕਤ ਉਹ ਸ਼ਿਕਾਰੀ ਹੈ ਜਿਹੜਾ ਆਪਣੀ ਯਾਦ ਦੇ ਬੰਦਿਆਂ ਨੂੰ ਫਸਾ ਕੇ ਜੰਮਦੇ ਹਵਾਲੇ ਕਰਨ ਵਾਲਾ। ਸਾਕਤ ਸ਼ਿਕਾਰੀ ਹੈ, ਜੰਮਦਾ ਪਾਲਿਆ ਹੋਇਆ, ਫਿਰ ਨਾ ਬਾਜਾਂ 'ਤੇ ਸਿੱਕਦਾਰਾਂ, ਸਿੱਕਦਾਰ ਲਓ ਤਾਂ ਸਾਕਤ ਹੀ ਹੁੰਦਾ, ਅਤੇ ਨਾ ਪੜਿਆ ਲਓ, ਫਾਈ ਲੱਗੀ ਜਾਤ ਫਾਇਲ। ਇਸ ਕਰਕੇ ਦੂਰੋਂ ਭਾਜੀਏ ਜਾਤ ਨੂੰ ਫੌਲਦਾ, ਉਹਦਾ ਮਿਰਗ ਖੜਾ ਹੈ, ਕਹਿੰਦਾ ਉਹਨੂੰ ਦੇਖ ਕੇ ਭਾਜੀਓ ਹੋਰ ਪਾਸੇ ਨੂੰ, ਉੱਥੇ ਜੇ ਨੇੜੇ ਜਾਓਗੇ ਫਸ ਜਾਓਗੇ। ਉਹ ਫਸਾਉਣ ਵਾਸਤੇ ਖੜਾ, ਸਾਕਤ ਦੇ ਨੇੜੇ ਨੂੰ ਜਾਈਦਾ, ਸਾਕਤ ਉਹ ਮਿਰਗ ਹੈ ਜੇ ਉਹਦੇ ਨੇੜੇ ਜਾਓਗੇ ਆਲੇ ਦੁਆਲੇ ਫਾਹੀ ਲੱਗੀਏ ਫਸ ਜਾਓਗੇ। ਇਹ ਸਾਰੇ ਸਾਕਤ ਸੰਤ ਸਾਰੇ ਫਾਹੀ ਲਾਈ ਹੋਈ ਆਲੇ ਦੁਆਲੇ, ਫਸਾਈ ਜਾਂਦੇ ਨੇ ਸਭ। ਸਾਕਤਾਂ ਨੇ ਆਲੇ ਦੁਆਲੇ ਫਾਹੀ ਪਹਿਲੇ ਲੱਗੀ ਹੁੰਦੀ, ਇਹਨਾਂ ਦੇ ਸਾਰੇ ਏਜੰਟ ਫਾਹੀਆਂ ਨੇ, ਹੋਰ ਕੀ ਨੇ? ਇੱਕ ਵਾਰ ਫਸਿਆ ਫਿਰ ਛੁੱਟਦਾ ਨਹੀਂ। ਸਾਰੇ ਪਰਪੰਚ ਨੇ ਇਹਨਾਂ ਦੇ, ਜਿਹਦੀ ਫਾਹੀ ਲੱਗ ਗਈ, ਜਿਹੜਾ ਫਾਹੀ ਫਸ ਗਿਆ ਉਹਦੇ ਖੰਭ ਤੋੜ ਦਿੰਦੇ। ਆਹੀ ਫਾਥੇ ਮਿਰਗ ਜਿਉਂ, ਉਹ ਮਿਰਗ ਦੀ ਗੱਲ ਕੀਤੀ। ਫੰਭ ਕੱਟ ਦਿੰਦੇ ਨੇ, ਉਹਦੇ ਖੰਭ ਤੋੜ ਦਿੰਦੇ ਨੇ, ਖੰਭ ਫਿਰ ਨਹੀਂ ਉੱਠ ਸਕਦੇ। ਵਿਚਾਰ ਸਾਹਿਬ ਚਰਿੱਤਰ ਜਿਹੜੇ ਚਾਰ ਚਾਰ ਨੇ ਨਾ, ਖੰਭ ਤੋੜਨ ਵਾਲੇ ਹੀ ਨੇ ਉਹ, ਜਿਹੜਾ ਫਾਹੀ 'ਚ ਫਸ ਗਿਆ ਖੰਭ ਤੋੜ ਤੋੜ ਚੱਲ।
ਹੋਰ ਕੀ ਨੇ ਉਹ ਇਹਨਾਂ ਲਈ ਨਾ ਚਰਿੱਤਰ ਇਹਨਾਂ ਵਾਸਤੇ ਨਾ ਇਹ ਜਿਹੜੇ ਸਾਖਤ ਨੇ ਸਾਖਤ ਦੀਆਂ ਮੱਤਾਂ ਨੇ ਉਹ ਹੋਰ ਕੁਛ ਨਹੀਂ ਹੈ ਚਰਿੱਤਰ ਤ੍ਰਿਆ ਤ੍ਰਿਆ ਸਾਖਤ ਦੀ ਮੱਤ ਨੂੰ ਕਹਿੰਦੇ ਨੇ ਉਹਦੇ 'ਚ ਗੁਰਮਤ ਵੀ ਹੈ ਗੁਰਮਤ ਦੇ ਵੀ ਚਰਿੱਤਰ ਨੇ ਗੁਰਮਤ ਦੇ ਵੀ ਚਰਿੱਤਰ ਨੇ ਨਾ ਜਿਹੜੀ ਮੱਤ ਆ ਉਹਨੂੰ ਤ੍ਰਿਆ ਕਹਿੰਦੇ ਨੇ ਅਲਪ ਸੁੱਖ ਛਾੜ ਜਦ ਅਲਪ ਸੁੱਖ ਛਾੜ ਪਰਮ ਸੁੱਖ ਪਾਵਾ ਇਹ ਤ੍ਰਿਆ ਉਹ ਕੰਤ ਕਹਾਵਾ ਫਿਰ ਅਸਲੀ ਤ੍ਰਿਆ ਹੈ ਫਿਰ ਹੈ ਸੁਹਾਗਣ ਜਦੋਂ ਅਲਪ ਸੁੱਖ ਦੁਨਿਆਵੀ ਸੁੱਖ ਛੱਡ ਦੇਵੇ ਤਿਆਗ ਦੇ ਲੇਕਿਨ ਸਾਖਤ ਦੁਨਿਆਵੀ ਸੁੱਖਾਂ ਦੇ ਪਿੱਛੇ ਹੁੰਦਾ ਸਾਖਤਾਂ ਦਾ ਟਾਰਗੇਟ ਹੈ ਦੁਨਿਆਵੀ ਸੁੱਖ ਸਾਧਾਂ ਦਾ ਟਾਰਗੇਟ ਦੁਨਿਆਵੀ ਸੁੱਖ ਹੁੰਦਾ ਹੀ ਨਹੀਂ ਜਿਹੜੇ ਤ੍ਰਿਆ ਚਰਿੱਤਰ ਨੇ ਦੋ ਕਿਸਮ ਦੀਆਂ ਮੱਤਾਂ ਨੇ ਦੋ ਕਿਸਮ ਦੇ ਇੱਕ ਤਾਂ ਸੰਸਾਰੀ ਸੁੱਖਾਂ ਵਾਲੀ ਤ੍ਰਿਆ ਮਾਇਆਧਾਰੀਆਂ ਦੀ ਉਹ ਦੁਰਮੱਤਾਂ ਦੇ ਚਰਿੱਤਰ ਨੇ ਫਸਾਉਣ ਵਾਲੀਆਂ ਮੱਤਾਂ ਦੇ ਚਰਿੱਤਰ ਨੇ ਫਾਂਸਣ ਕੀ ਵਿਧੀ ਜਿਹੜੀਆਂ ਫਸਾਉਣ ਵਾਲੀਆਂ ਵਿਧੀਆਂ ਨੇ ਨਾ ਜਿਹਨੂੰ ਸਾਰੇ ਜਾਣਦੇ ਨੇ ਫਾਂਸਣ ਕੀ ਵਿਧੀ ਸਭ ਕੁਝ ਜਾਣਾ ਛੁੱਟਣ ਕੀ ਇੱਕ ਉਹ ਇੱਕ ਜਿਹੜੀ ਵਿਧੀ ਆ ਉਹਦੇ ਵੀ ਚਰਿੱਤਰ ਨੇ ਪਹਿਲਾ ਚਰਿੱਤਰ ਉਸੇ ਦਾ ਹੈ ਉਹਦਾ ਨਾਮ ਹੀ ਚੰਡੀ ਚਰਿੱਤਰ ਉਹ ਚੰਡੀ ਦਾ ਕੀ ਹੈ ਚੰਡੀ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ ਸ੍ਰਿਸ਼ਟੀ ਕਿਹਨੇ ਸਾਜੀ ਹੈ ਉਹਦਾ ਹੁਕਮ ਨੇ ਸਾਜੀ ਹੈ ਨਾਮ ਨੇ ਸਾਜੀ ਹੈ ਅਸਲ 'ਚ ਹੁਕਮ ਨੂੰ ਜਾਂ ਨਾਮ ਨੂੰ ਹੀ ਚੰਡੀ ਕਿਹਾ ਹੈ ਗਿਆਨ ਪ੍ਰਚੰਡ ਵਿਵੇਕ ਬੁੱਧੀ ਚੰਡੀ ਹੈ ਜਦੋਂ ਵਿਵੇਕ ਬੁੱਧੀ ਕਹਾਂਗੇ ਫਿਰ ਉਹਨੂੰ ਚੰਡੀ ਕਹਾਂਗੇ ਜੇ ਵਿਵੇਕ ਕਹਾਂਗੇ ਤੇ ਕਰਤਾ ਪੁਰਖ ਕਹਾਂਗੇ ਕਰਤਾ ਪੁਰਖ ਕੀ ਹੈ ਵਿਵੇਕ ਪੁਰਖ ਹੈ ਕਰਤਾ ਵੀ ਲੱਗ ਗਿਆ ਪੁਰਖ ਵੀ ਲੱਗ ਗਿਆ ਨਾਲ ਫਿਰ ਵਿਵੇਕ ਹੈ ਦੋ ਇਸਤਰੀ ਲਿੰਗਾਂ ਨੂੰ ਅਪਲਿਕ ਦੋ ਦੋ ਹੀ ਚੱਲਣਗੇ ਕਿਉਂਕਿ ਭਾਸ਼ਾ ਸਾਡੀ ਦੋਨੋਂ ਵਾਲੀ ਹੈ ਭਾਸ਼ਾ ਮੈਟਰ ਨੂੰ ਆਧਾਰਤ ਰੱਖ ਕੇ ਬਣੀ ਹੋਈ ਹੈ ਨਾ ਭਾਸ਼ਾ ਇਹ ਹੀ ਹੈ ਭਾਸ਼ਾ 'ਚ ਗੜਬੜ ਵੀ ਕੀਤੀ ਹੈ ਕਰਨੀ ਪਈ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਮੇਰਾ ਮੇਰੀ ਨਹੀਂ ਕਿਹਾ ਇੱਥੇ ਕਿਉਂਕਿ ਇੱਥੇ ਮਾਇਆ 'ਚ ਮੇਰੀ ਕਹਾਂਗੇ ਨਿਰਾਕਾਰੀ ਦੁਨੀਆਂ 'ਚ ਮੇਰੀ ਨਹੀਂ ਕਹਿ ਸਕਦੇ ਕਿਉਂਕਿ ਇੱਕੋ ਹੀ ਹੈ ਦੋ ਨਹੀਂ ਕਹਾਂਗੇ ਮੇਰਾ ਹੀ ਲੱਗੂ ਵਿਦਵਾਨ ਕਹਿਣਗੇ ਵੀ ਇਹ ਗੁਰਬਾਣੀ ਵਾਲੇ ਅਨਪੜ੍ਹ ਨੇ ਮੇਰਾ ਕਹੀ ਜਾਂਦੇ ਨੇ ਉਹਨਾਂ ਨੂੰ ਲੱਗੂਗਾ ਵੀ ਅਨਪੜ੍ਹ ਨੇ ਇਹ ਨਹੀਂ ਪਤਾ ਵੀ ਪੜ੍ਹੇ ਹੋਏ ਬਹੁਤੇ ਪਿੱਛੇ ਰਹਿ ਗਏ ਇਹਨਾਂ 'ਤੇ ਮੇਰੀ ਕਹਿ ਨਹੀਂ ਸਕਦੇ ਕਿਉਂਕਿ ਨਾ ਜਿਹੜੀ ਜੋਤ ਹੈ ਪੁਰਖ ਹੈ ਨਾ ਇਸ ਨਾ ਹੈ ਬੁੱਢਾ ਨਾ ਹੈ ਬਾਲਾ ਨਾ ਹੈ ਬੁੱਢਾ ਹੈ ਜੀਵ ਨਾ ਬਲ ਹੈ ਨਾ ਛੋਟਾ ਹੈ ਦੋ ਇਹਦੇ ਸਾਰੇ ਕਹੇ ਹੋਏ ਨੇ ਬਾਲਾ ਹੀ ਕਹਿੰਦੇ ਨੇ ਨਾਨਕ ਨਾਨਕ ਜੰਤ ਉਪਾਏ ਕੇ ਸੰਭਾਲੇ ਸਮਣਾ ਜੰਤ ਉਪਾਏ ਕੇ ਸਾਰੇ ਜੰਤ ਪੈਦਾ ਕਰਕੇ ਸਾਰਿਆਂ ਦੇ ਨਾਲ ਜੁੜਿਆ ਰਹਿੰਦਾ ਫਿਰ ਵੀ ਸਾਰਿਆਂ ਨੂੰ ਰਾਹ ਦਿਖਾਉਂਦਾ ਡਿਵੈਲਪਮੈਂਟ ਕਰਨੀ ਹੈ ਉਹ ਨਹੀਂ ਕਰਨੀ ਹੈ ਸੰਭਾਲੇ ਸਮਣਾ ਜਿਨ ਕਰਤਾ ਕਰਨਾ ਕੀਆ ਚਿੰਤਾ ਵੀ ਕਰਨੀ ਤਾਂ ਜਿਹੜੇ ਕਰਤੇ ਨੇ ਜਿਹੜੇ ਕਰਤੇ ਨੇ ਸਾਰੀ ਰਚਨਾ ਸਾਜੀ ਹੈ ਜਿਹੜੇ ਸ੍ਰਿਸ਼ਟੀ ਸਾਜੀ ਹੈ ਕਿ ਉਹ ਚਿੰਤਾ ਨਹੀਂ ਕਰੂਗਾ ਕਰਨੀ ਨਹੀਂ ਚਾਹੀਦੀ ਹੋਰ ਕੌਣ ਕਰੂਗਾ ਕਰਨੀ ਹੀ ਚਾਹੀਦੀ ਉਹਨੂੰ ਚਿੰਤਾ ਹੋਰ ਕੌਣ ਸੰਭਾਲ ਸਕਦਾ ਉਹੀ ਚਿੰਤਾ ਕਰਦਾ ਸਾਰੇ ਸਾਰਿਆਂ ਦੀ ਕਰਨੀ ਵੀ ਚਾਹੀਦੀ ਹੈ ਚਿੰਤਾ ਸਾਜਿਆ ਜੋ ਨੇ ਬਣਾਇਆ ਜੋ ਹੈ ਸੋ ਕਰਤਾ ਚਿੰਤਾ ਕਰੇ ਜਿਹਨੇ ਉਪਾਇਆ ਜਗ ਉਹੀ ਕਰਤਾ ਚਿੰਤਾ ਕਰਦਾ ਜਿਹਨੇ ਜਗ ਪੈਦਾ ਕੀਤਾ ਅਸੀਂ ਕਿਹੜੀ ਚਿੰਤਾ ਪੈਦਾ ਕਰਦੇ ਹਾਂ ਨਾ ਇਹ ਸਾਡੀ ਅਗਿਆਨਤਾ ਕਰਕੇ ਚਿੰਤਾ ਚਿੰਤਾ ਕਰਨ ਵਾਲਾ ਹੈਗਾ ਅਤੇ ਸਭ ਕੁਛ ਬਿਲਕੁਲ ਐਕੂਰੇਟ ਪੈਦਾ ਕੀਤਾ ਹੋਇਆ
पानी पैदा किया देखो कि समुद्र है कि उतो असी भाप बना के कि पानी पैदा कर लगे समुद्र जा पैदा कर लगे पीने वाले पानी कि पानी इतने सड़ दिता लिया के कि मुड़ के वापस चला जाता है साथे साम नहीं होंगे फिर कहते हैं पीने वाले पानी की घाट होगी घाट तो अपने होगी जो सामने ही ਸਾਹਮਣਾ ਨਹੀਂ ਤਾਂ ਘਾਟ ਤਾਪੇ ਹੋ ਜਾਣਾ ਸੋ ਕਰਤਾ ਚਿੰਤਾ ਕਰੇ ਜਿਹਨੂੰ ਉਪਾਇਆ ਇਹ ਉਹ ਉਸੇ ਦੀ ਕਰਾਮਾਤ ਹੈ ਜਿਹੜਾ ਇੰਨਾ ਪਾਣੀ ਉਡਾ ਕੇ ਇੰਨਾ ਵੀ ਬਦਲ ਦਿੰਦਾ ਹੈ ਦਰਿਆ ਚਲਾ ਦਿੰਦਾ ਹੈ ਚਾਹੇ ਵਾਪਸ ਚਲੇ ਜਾਂਦੇ ਨੇ ਸਮੁੰਦਰ ਦੇ ਵਿੱਚ ਜਿਹਨੂੰ ਉਪਾਇਆ ਜੱਗ ਤਿਸ ਜੋ ਹਰੀ ਸਵਾ ਸਤ ਤਿਸ ਦੇ ਬਾਣ ਅਭੰਗ ਤਿਸ ਜੋ ਹਰੀ ਜਿਹੜੀ ਬੁੱਧ ਜਿਹੜੀ ਅਕਲ ਉਹਦੇ ਸਾਹਮਣੇ ਹਾਰ ਬਣ ਗਈ ਜਿਹਨੇ ਉਹਨੂੰ ਵੱਡਾ ਮੰਨ ਲਿਆ ਨਾ ਮੰਨਦਾ ਨਹੀਂ ਨਾ ਵੱਡਾ ਜੇ ਵੱਡਾ ਮੰਨੇ ਫਿਰ ਨਾ ਵੱਡਾ ਮੰਨਣ ਕਰਕੇ ਆਪ ਚਿੰਤਾ ਕਰਦੇ ਹਾਂ ਚਿੰਤਾ ਆਪ ਕਾਹਦੇ ਕਰਦੇ ਹਾਂ ਉਹ 'ਤੇ ਭਰੋਸਾ ਨਹੀਂ ਅਸੀਂ ਕੰਮ ਕਰ ਸਕਦੇ ਹਾਂ ਠੀਕ ਉਹ ਗੜ ਗੜਬੜ ਨਾ ਕਰੇ ਜਿਵੇਂ ਨਿਆਣੇ ਦੇ ਆਪਾਂ ਭਰੋਸਾ ਨਹੀਂ ਕਰਦੇ ਜਦ ਜਿਹਦੇ 'ਤੇ ਅਸੀਂ ਭਰੋਸਾ ਨਹੀਂ ਕਰਦੇ ਆਪਣੇ ਨਾਲ ਉਹਨੂੰ ਨਾਕਾਬਲ ਬੁੱਧਦੇ ਹਾਂ ਵੀ ਉਹ ਤਾਂ ਕੰਮ ਵਿਗੜ ਸਕਦਾ ਸਵਸਥ ਸੋ ਅਸਤ ਤਿਸ ਜਿਹੜਾ ਉਹਦੇ ਸਾਹਮਣੇ ਮਤ ਜਿਹੜੀ ਬੁੱਧ ਜਿਹੜੀ ਆਤਮਾ ਉਹਦੇ ਸਾਹਮਣੇ ਹਾਰ ਮੰਨ ਲਵੇ ਨਾ ਉਹਦਾ ਜਿਹੜਾ ਐਂਡ ਹੈ ਐਂਡ ਕਹਦਾ ਆ ਜੰਮਣ ਮਰਨ ਦਾ ਐਂਡ ਅਸਤ ਹੋ ਜਾਣਾ ਛੁੱਪ ਜਾਣਾ ਇਹ ਜਿਹੜਾ ਲੰਮਾ ਤਾਰਾ ਚੜ੍ਹਿਆ ਨਾ ਤਾਰਾ ਚੜ੍ਹਿਆ ਲੰਮਾ ਉਹਨੇ ਹੁਣ ਅਸਤ ਹੋ ਜਾਣਾ ਜਿਹੜਾ ਤਾਰਾ ਚੜ੍ਹਿਆ ਲੰਮਾ ਇਹ ਜਿੱਦਾਂ ਜੀਵ ਇੱਥੇ ਸੰਸਾਰ 'ਚ ਆਇਆ ਨਾ ਜੂਨਾਂ 'ਚ ਲੰਮਾ ਤਾਰਾ ਇਹੀ ਚੜ੍ਹਿਆ ਹੋਇਆ ਹੋਰ ਤਾਰਾ ਕਿੱਥੇ ਹੈ ਇਹ ਤਾਰਿਆਂ ਨੂੰ ਰਿਖੀ ਮੁਨੀ ਤਾਂ ਹੀ ਕਹਿੰਦੇ ਇਹ ਲੰਮਾ ਤਾਰਾ ਜਿਹੜਾ ਚੜ੍ਹਿਆ ਇਹਦਾ ਇਹਨੇ ਅਸਤ ਹੋ ਜਾਣਾ ਛੁੱਪ ਜਾਣਾ ਅਸਤ ਹੋ ਜਾਣਾ ਛੁੱਪ ਜਾਣਾ ਕਿਤੇ ਛੁੱਪ ਜਾਣਾ ਬੜੀ ਰੋਸ਼ਨੀ ਵਿੱਚ ਸਮਾ ਜਾਣਾ ਛੁੱਪ ਜਾਣਾ ਜਦ ਚੰਦਰਮਾ ਹੋਵੇ ਆਕਾਸ਼ 'ਚ ਅਰ ਚੜ੍ਹਿਆ ਹੋਵੇ ਸੂਰਜ ਚੰਦਰਮਾ ਵਿੱਚ ਹੀ ਅਲੋਪ ਹੋ ਜਾਂਦਾ ਹੈ ਫਿਰ ਅਲੋਪ ਕਹਿੰਦੇ ਨੇ ਅਲੋਪ ਹੋ ਜਾਣਾ ਸੱਚਖੰਡ ਦੀ ਰੋਸ਼ਨੀ 'ਚ ਜੀਵ ਅਲੋਪ ਹੋ ਜਾਂਦਾ ਹੈ ਜਦ ਅਲੋਪ ਹੋ ਜਾਂਦਾ ਨਾ ਸਮੁੰਦਰ 'ਚ ਜਿਵੇਂ ਬੂੰਦ ਅਲੋਪ ਹੋ ਜਾਂਦੀ ਹੈ ਜਿਵੇਂ ਇੱਕ ਦੀਵੇ ਦੀ ਰੋਸ਼ਨੀ ਸੂਰਜ ਦੇ ਵਿੱਚ ਰੱਖਦੀ ਹੈ ਜਿਹਦੇ ਧੁੱਪ ਹੈ ਅਲੋਪ ਹੋ ਜਾਂਦੀ ਹੈ ਰੋਸ਼ਨੀ ਨਹੀਂ ਕਰਦੀ ਹੈ ਤੇਰੇ 'ਚ ਦੀਵੇ ਦੇ ਚਾਨਣੇ ਤੁਸੀਂ ਫੜੋਗੇ ਬਲਬ ਦੇ ਚਾਨਣੇ ਫੜੋਗੇ ਪਰ ਜੇ ਬਾਹਰ ਜਲਦਾ ਹੋਵੇ ਜਿੱਥੇ ਧੁੱਪ ਨਿਕਲੀ ਹੋਈ ਹੈ ਉਹਦੀ ਚਾਨਣੇ ਨਹੀਂ ਫੜ ਸਕਦੇ ਤੁਸੀਂ ਉਹਦਾ ਚਾਨਣਾ ਬਹਿਣਾ ਹੀ ਨਹੀਂ ਹੈ ਉਹਦੇ ਚਾਨਣੇ ਦੀ ਛਾਂ ਹੋਣੀ ਉਹ ਨਹੀਂ ਸੂਰਜ ਦੇ ਚਾਨਣੇ ਦੀ ਛਾਂ ਹੋਊਗੀ ਅਸਤ ਦਾ ਮਤਲਬ ਅਲੋਪ ਹੋ ਜਾਣਾ ਫਿਰ ਇਹ ਆਤਮਾ ਅਲੋਪ ਹੋ ਜਾਂਦੀ ਹੈ ਅਲੋਪ ਹਮੇਸ਼ਾ ਵਾਸਤੇ ਤਿਸ ਦੀਵਾਨ ਭਗ ਔਰ ਉਹਦੀ ਜਿਹੜੀ ਫਿਰ ਦੀਵਾਨ ਹੁੰਦਾ ਨਾ ਮਨ ਹੁੰਦਾ ਨਾ ਜਿਹੜਾ ਉਹਦਾ ਦਿਲ ਉਹ ਫਿਰ ਅਭੰਗ ਹੋ ਜਾਂਦਾ ਫਿਰ ਉਹ ਸਵੈ ਫਿਰ ਉਹ ਦੋ ਟੋਟੇ ਫਿਰ ਦਾਲ ਨਹੀਂ ਹੁੰਦਾ ਉੱਡ ਕੇ ਨਹੀਂ ਦਾਲ ਹੁੰਦਾ ਫਿਰ ਉਹਦੀ ਸੁਰਤ ਜਿਹੜੀ ਹੈ ਇਸ ਤਰੀਕੇ ਨਾਲ ਇੱਕ ਹੋ ਜਾਂਦੀ ਹੈ ਦੁਬਾਰਾ ਦਾਲ ਨਹੀਂ ਹੁੰਦੀ ਅਭੰਗ ਹੋ ਜਾਂਦੀ ਹੈ ਦੁਬਾਰਾ ਨਹੀਂ ਟੁਕੜਾ ਉਹ ਦੁਚਿੱਤੀ ਨਹੀਂ ਉਹ 'ਚ ਦੁਬਾਰਾ ਪੈਦਾ ਹੁੰਦੀ ਮੈਂ ਕਹਿ ਲਓ ਦੁਬਾਰਾ 'ਚ ਦੁਚਿੱਤੀ ਨਹੀਂ ਪੈਦਾ ਹੁੰਦੀ ਉਹਦੀ ਬਿਰਤੀ ਸੁਰਤੀ ਬਿਰਤੀ ਐਸੀ ਅਡੋਲ ਹੁੰਦੀ ਹੈ ਦੁਬਾਰਾ ਬਿਰਤੀ ਹਿਲਦੀ ਹੋਈ ਨਹੀਂ ਅਡੋਲਤਾ ਟੁੱਟਦੀ ਉਹਦੀ ਉਹਦੀ ਅਡੋਲਤਾ ਐਸੀ ਬਣ ਜਾਂਦੀ ਹੈ ਟੁੱਟਦੀ ਉਹਦੀ ਅਡੋਲਤਾ ਦੁਬਾਰਾ ਜਿੰਨਾ ਚਿਰ ਅਡੋਲਤਾ ਨਹੀਂ ਟੁੱਟਦੀ ਉਨਾ ਚਿਰ ਥਿਰ ਰਹਿੰਦਾ ਹੈ ਧਰੂ ਕੀ ਹੈ ਅਡੋਲਤਾ ਟੁੱਟਦੀ ਨਹੀਂ ਜਿਹਦੀ ਉਹਨੂੰ ਧਰੂ ਕਹਿੰਦੇ ਅਡੋਲ ਹੋ ਗਿਆ ਅਡੋਲ ਹੀ ਰਹੂਗਾ ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਥੱਗ
नानक सच्चे नाम मिल क्या टिक्का क्या तंग टिक्का जो लाने ना असं पंजाबी जिनू टिक्का कहने इधर यूपी जिन टिक्का नहीं कहते टीका कहने टीका पंजाबी जिते टिक्का कहते ये टिक्का लफ्ज भी नहीं है टिक्का शब्द नहीं है टिका शब्द क्योंकि टिक्के तो टीका कहने उस बाणी लिखी हुई है उस भाषा से सगल असं कहने लफ सगल पंजाबी तो बोलते नहीं सगल द्वार को छाड़ के द्वार भी नहीं असं बोलते द्वार भी ये सारे शब्द साढ़े तो है नहीं ये टिका लफ्ज है टिका लफ्ज ही नहीं है जोड़ा लाने ना मत्थे जो टीका कहते हैं सारे पुत्र भारत टिका तो कहते उन्हें टीका कहते हैं टीका लगाया टिका तो असं बोलते असल टिका लफ्ज है वो जोड़ा टीका है टिका का प्रतीक है टिका वो थिर मन थिर हो गया वह प्रतीक है अडोलता का प्रतीक है टिका और जोड़ा तंग है जनेऊ है वह संतोख का प्रतीक है दया कपा संतोख सूत सूत धागा जिथे धागा तंग आऊगा संतोख का प्रतीक आऊगा अस जे संतोख आ रहा टिका अर्थ नहीं करते जानना कल के नहीं बनना इस जे मैं सानू कह दे कोई कि ज्ञान खड़क के बिना थोड़ी कृपा की कोई कीमत नहीं बिल्कुल ठीक है वो तो सारे मुसलमानों की पाई हुई थी वो राजा की पाई हुई थी जेडे बाईधारिये बल्कि पाता दिते नहीं सानू साखत यह कृपान साखता की है संतान की कृपा नहीं है संतान की कृपा नहीं जी असं पाई है बाद चलो ये तो साखता की है पहला तो साखता तो रही है राजा की तलवार है राजे का सी मुकदम कुत्ते गया है वो तो पाउंड नहीं सी दिते नीचा ये तलवार साखता की है संतान की तलवार नहीं है संतान की तलवार ज्ञान खड़क होती है अजमन की तलवार जी कह अजमन की वो भी कहना दो तलवार बदिया कबीरी पीरी की कबीरी की एक अजमन की तलवार कड़ी हुई लोहे की होती है वो उस ज्ञान खड़ग नाले जा करके नानक राज चलाया राज उसे ना चलाया नानक सारे जित ले ज्ञान चर्चा जी की उही लड़ाई सी ज्ञान चर्चा की गुरबाणी का ज्ञान चर्चा संतान का होंगे ही ज्ञान चर्चा संतान की कोई लड़ाई होती है ज्ञान चर्चा होती है वो इन्होंने छड़ती हूँ ज्ञान चर्चा नाम चर्चा का भी मतलब ज्ञान चर्चा ही है जो नाम चर्चा कहते ज्ञान चर्चा करन तो सही ज्ञान चर्चा वो ज्ञान चर्चा कर योगा ही इन्हें कोई भी नहीं ना उन्हें चाहे जो ज्ञान चर्चा करते हैं ना इन्हें चाहे लड़ाई तो वोटा की है उन्हें अपने नाल जोड़ने ने बंदे इन्होंने अपने जोड़ने बाकी तो हाथ से करने वाले ने लकड़ियाँ किसी दियाँ मुड़दा किसी का और नाल जी का पानी लगता तो सियाण वह सेक सेक लेंदा जाके वो तो सेकने वाले ने भी चलो मुड़दा किसी का लकड़ा किसी दियाँ आज तो रात तक कटो सेको तो सही पूरा पैदा है नके छड़ता है नहर दे ना सेकू तो मर जूगा मुड़दा वनू की कहना वो तो सेकने वाले ने बाकी तो चाहे वह कांग्रेस वाले ने चाहे कोई ने वो तो अपने सेकते हैं तमाशे च ना जी उन्होंने की ये गह ज्ञान चर्चा करते नाम चर्चा ज्ञान चर्चा ज्ञान चर्चा का ना की है नानक ने असी ज्ञान चर्चा के झंडा बरदार हाँ भी आओ करो कोई ये भजते ने ज्ञान चर्चा तो भजते कहते छड़ती ना गुरमत
गुरमत छड़ क्या चर्चा वाले राह नहीं पैदे सिख क्यों नहीं पैदे क्या चर्चा तावण जो ज्ञान फोड़ हो जो सारा काम पड़ताल फड़ लिया ਉਹੀ ਜੰਮਣ ਮਨ ਅਤੇ ਉਹੀ ਗੱਲਬਾਤ ਸਾਰੀ ਫੜ ਲਈ ਉਹੀ ਸਵਾਈ ਪੁੱਤਰੀ ਜਜਮਾਨ ਕੀ ਸਾਹ ਤੇਰੀ ਪੈਸੇ ਲੈਣ ਲੱਗ ਗਏ ਅਨੰਦ ਕਾਰਜਾਂ ਦੇ ਕੀਰਤਨ ਦੇ ਸਾਰੇ ਗੱਲ ਤਾਂ ਪੰਡਤਾਂ ਨਹੀਂ ਹੋ ਗਈ ਪੰਡ ਰੋਵੇ ਪੰਡਤ ਤਾਂ ਗਿਆਨ ਗਵਾਏ ਜਿਹੜਾ ਗਿਆਨ ਗਵਾ ਲੈਂਦਾ ਰੋਂਦਾ ਹੀ ਹੁੰਦਾ ਗਿਆਨ ਗਵਾਇਆ ਦੂਜੇ ਪਾਇਆ ਗਰਭ ਗਲੇ ਪੇ ਖਾਇਆ ਗਰਭ 'ਚ ਗਲੇ ਪਏ ਜੇ ਗਿਆਨ ਨਹੀਂ ਰਹਿੰਦਾ ਅਹੰਕਾਰ 'ਚ ਗਲ ਜਾਂਦੇ ਹੁੰਦੇ ਕਰਜ ਗਲ ਗਏ ਸਾਰੇ ਗਿਆਨ ਗਵਾਇਆ ਦੂਜੇ ਪਾਇਆ ਗਰਭ ਗਲੇ ਬਿਖ ਖਾਇਆ ਉਹਨਾਂ ਨੂੰ ਗੁਰਬਾਣੀ ਤਾਂ ਫਿਰ ਚੰਗੀ ਹੋ ਨਹੀਂ ਲੱਗਦੀ ਗਿਆਨ ਚਰਚਾ ਚੰਗੀ ਹੋ ਨਹੀਂ ਲੱਗਦੀ ਗੁਰਰਸ ਨਾਦ ਬੇਦ ਨਹੀਂ ਭਾਵ ਹੈ ਸੁਣੀਏ ਜ਼ਹਿਰ ਗੰਭੀਰ ਗਵਾਇਆ ਇਹ ਤਾਂ ਉਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ ਫਿਰ ਗਿਆਨ ਚਰਚਾ ਨਹੀਂ ਚੰਗੀ ਲੱਗਦੀ ਉਹ ਤਾਂ ਜਿੱਥੇ ਚਰਚਾ ਹੁੰਦੀ ਉੱਥੇ ਬਸ ਉਪਦਰਵ ਕਰਦੇ ਨੇ ਜਾ ਕੇ ਉਪਦਰਵ ਦੀ ਜਾ ਬਜਾਇਓ ਕਹਿਣ ਵੀ ਆਓ ਵੀ ਆਪਾਂ ਗਿਆਨ ਚਰਚਾ ਅਸੀਂ ਕਰਾਂਗੇ ਜੋਗੀਆਂ ਨਾਲ ਜਾ ਕੇ ਕੀਤੀ ਹੈ ਗੁਰੂ ਨਾਨਕ ਨੇ ਗਿਆਨ ਚਰਚਾ ਗੁਰੂ ਜਾ ਕੇ ਕਰਦੇ ਰਹੇ ਨੇ ਗਿਆਨ ਚਰਚਾ ਭਗਤ ਕਰਦੇ ਰਹੇ ਨੇ ਗਿਆਨ ਚਰਚਾ ਅਤੇ ਤੁਸੀਂ ਕੀ ਕਰਦੇ ਹੋ ਜੇ ਤੁਸੀਂ ਗਿਆਨ ਚਰਚਾ ਨਹੀਂ ਕਰਦੇ ਤਾਂ ਸਿੱਖੀ ਛੱਡਦੀ ਤੁਸੀਂ ਸਿੱਖੀ ਛੱਡ ਦਿੱਤੀ ਫਿਰ ਤੁਸੀਂ ਦਿਵਾਲੀ ਹੋ ਗਏ ਸਿੱਖੀ ਦੇ ਗਿਆਨ ਤਾਂ ਦਿਵਾਲੀ ਹੋ ਗਏ ਦਿਵਾਲੀ ਗੱਲ ਚੜ੍ਹਦੇ ਹੀ ਚੜ੍ਹਦੀ ਜਾਂ ਤੁਸੀਂ ਫਿਰ ਆਧਾਰ ਹੈ ਸਿੱਖੀ ਦਾ ਗਿਆਨ ਚਰਚਾ ਆਧਾਰ ਹੀ ਹੈ ਨਾਨਕ ਸੱਚੇ ਨਾਮ ਬਿਨ ਕਿਆ ਟਿਕਾ ਕਿਆ ਤਖ਼ਤ ਨਾਨਕ ਸੱਚੇ ਨਾਮ ਬਿਨ ਕਿਆ ਟਿਕਾ ਕਿਆ ਤਖ਼ਤ ਕੀ ਤਾਂ ਉਹਦੇ ਅੰਦਰ ਟਿਕਾ ਹੋਜੂਗਾ ਜਿਹਦੇ ਅੰਦਰ ਨਾਮ ਨਹੀਂ ਕੀ ਉਹਨੂੰ ਸੰਤੋਖ ਕਾਹਦਾ ਸੰਤੋਖ ਹੈ ਕਾਹਦਾ ਟਿਕਾ ਹੈ ਉਹਦੇ ਅੰਦਰ ਨਾ ਉਹਦੇ ਅੰਦਰ ਟਿਕਾ ਹੈ ਨਾ ਸੰਤੋਖ ਹੈ ਜੇ ਨਾਮ ਨਹੀਂ ਹੈ ਨਾਮ ਤੇ ਗਿਆਨ ਦੇ ਬਿਨਾਂ ਨਾਮ ਦਾ ਇੱਥੇ ਅਰਥ ਗਿਆਨ ਕਹਾਂਗੇ ਗਿਆਨ ਦੇ ਬਿਨਾਂ ਨਾ ਮਨ ਟਿਕਦਾ ਹੈ ਨਾ ਸੰਤੋਖ ਹੁੰਦਾ ਗੁਰਬਾਣੀ ਦੀ ਸਮਝ ਬਿਨਾਂ ਨਾ ਸੰਤੋਖੀ ਬਣ ਸਕਦਾ ਨਾ ਉਹਦਾ ਮਨ ਟਿਕਦਾ ਮਨ ਟਿਕੂ ਤਾਂ ਹੀ ਸੰਤੋਖ ਹੋਊ ਜੇ ਮਨ ਨਹੀਂ ਟਿਕਦਾ ਸੰਤੋਖ ਕਿੱਥੋਂ ਹੋ ਗਿਆ ਸੰਤੋਖ ਦਾ ਹੋਣਾ ਮਨ ਦਾ ਟਿਕਣਾ ਹੀ ਕੋਈ ਗੱਲ ਨਹੀਂ ਗਿਆਨ ਕਾ ਬੰਦਾ ਮਨ ਰਹੇ ਗੁਰਬਨ ਗਿਆਨ ਦਾ